ਮਤਲਬ ਮੈਨੂੰ ਤਾਂ ਗੱਲਾਂ ਤੋਂ ਵੀ ਨਸ਼ੇੜੀਏ ਲੱਗਦੇ ਸੀਗੇ, ਪਰ ਉਹਨਾਂ ਨੇ ਬੜੇ ਜ਼ੋਰ ਨਾਲ ਬੜੇ ਮਤਲਬ ਮੈਂ ਰੋਲਾ ਵੀ ਪਾਇਆ, ਮੈਂ ਇਹ ਵੀ ਕਿਹਾ ਵੀ ਰੁਕ ਜਾਓ ਭਾਜੀ ਮੈਨੂੰ ਇੱਧਰ ਆਇਓ, ਕਿਸੇ ਹੋਰ ਨੂੰ ਮੈਂ ਆਵਾਜ਼ਾਂ ਮਾਰੀਆਂ, ਕੋਈ ਨਹੀਂ ਰੁਕਿਆ, ਉੱਥੋਂ ਹੀ ਉਹ ਗਾਂਹ ਚਲ ਗਏ, ਦੋ ਮੇਰੇ ਕੋਲੋਂ ਕਾਰਾਂ ਵੀ ਸਾਡੇ ਕੋਲੋਂ ਲੰਘ ਗਈਆਂ, ਪਰ ਕੋਈ ਨਹੀਂ ਰੁਕਿਆ। ਟੋਟਲ ਕਿੰਨੇ ਜਣੇ ਹੋ? ਉਹ 3 ਜਣੇ ਸੀ ਜੀ। ਮੋਟਰਸਾਈਕਲ ਦੇ ਕਿੰਨੇ ਹੋ? ਅਮਾਉਂਟ ਕਿੰਨੀ ਹੈ ਟੋਟਲ, ਕਿੰਨੇ ਪੈਸੇ ਲੈ ਕੇ? ਮੇਰੇ 9,000 ਰੁਪਈਆ 9,000 ਰੁਪਈਆ ਸੀਗਾ, ਕਿਉਂਕਿ ਮੈਨੂੰ 2 ਦਿਨ ਪਹਿਲੇ ਫੈਕਟਰੀ ਤੋਂ ਸੈਲਰੀ ਮਿਲੀ ਸੀਗੀ, ਉਹ ਕੱਲ੍ਹ ਅਸੀਂ ਕਿਤੇ ਗਏ ਤਾਂ ਉਹ ਸੈਲਰੀ ਜੇਬ 'ਚ ਸੀਗੀ, ਅਤੇ ਉਹ ਮੈਂ ਕੱਢੀ ਨਹੀਂ ਗਈ, ਮੇਰੇ ਕੋਲ ਘਰ ਰੱਖੀ ਨਹੀਂ ਗਈ। ਪੈਸੇ ਲੈ ਗਏ ਕਿ ਫੋਨ ਵਗੈਰਾ ਵੀ? ਫੋਨ ਵੀ ਲੈ ਗਏ ਸਰ। ਕੰਮ ਕੀ ਕਰਦੇ ਭਾਅ ਜੀ ਤੁਸੀਂ? ਮੈਂ ਫੈਕਟਰੀ ਜੋਬ ਕਰਦਾ ਜੀ। ਕਿਹੜੀ ਜਗ੍ਹਾ? ਮੈਂ ਸਰਜੀਕਲ ਕੰਪਲੈਕਸ ਕਾ ਜੋਬ ਕਰਦਾ। ਅੱਜ ਇੱਥੇ ਗੱਲ ਕੀ ਹੋਈ ਹੈ ਪੂਰੀ, ਮਾਮਲਾ ਦੱਸੋ। ਸੋ ਲਗਾਤਾਰ ਤਸਵੀਰਾਂ ਦਿਖਾ ਰਿਹਾ ਤਾਂ ਉਹ ਦਿਨ ਚੜਦੇ ਆ। ਅੱਜ ਕਿਹੜੀ ਜਗ੍ਹਾ ਤੋਂ ਕਿੱਥੇ ਆ ਰਹੇ ਤੁਸੀਂ? ਅੱਜ ਸਰ ਮੈਂ ਘਰੋਂ, ਇਹ ਸਾਡਾ ਨਾ ਪ੍ਰੋਗਰਾਮ ਸੀ, ਮੈਂ ਹਰ ਵੀਰਵਾਰ ਨਕੋਦਰ ਜਾਣਾ ਵਾਂ। ਠੀਕ ਹੈ ਜੀ। ਨਕੋਦਰ ਮੇਰਾ ਦੋਸਤ ਮੇਰੇ ਨਾਲ ਜੋਬ ਕਰਦੇ ਆ, ਤੇ ਉਹਨਾਂ ਨੂੰ ਮੈਂ ਇੱਥੋਂ ਬਸਤੀ ਦਾਂਚਵੰਦਾ ਤੋਂ, ਰਵੀ ਜੀ ਆ, ਇਹਨਾਂ ਨੂੰ ਮੈਂ ਇੱਥੋਂ ਪਿਕ ਕਰਨਾ ਸੀਗਾ, ਤੇ ਉਹ ਫਿਰ ਮੈਂ ਬਸਤੀ ਗੁਜਰਾਂ ਤੋਂ ਆਪਣੇ ਦਾਂਚਵੰਦਾ ਨੂੰ ਆਇਆ, ਤੇ ਮੈਂ ਉਹਨਾਂ ਨੂੰ ਬਾਬੇ ਬਾਲਕਨਾਥ ਮੰਦਿਰ ਕੋਲ ਜ਼ਰੂਰ ਦੇਖਿਆ। ਉਹ 3 ਬਾਈਕ 'ਤੇ ਸੀ, 3 ਜਣੇ ਦੇ ਮੂੰਹ ਮਾਲ ਭੇਟਿਆ ਦਾ ਜੀ। ਨੰਬਰ ਨੰਬਰ ਨੋਟ ਕੀਤਾ ਮੋਟਰਸਾਈਕਲ ਦਾ? ਕੋਈ ਮੋਟਰਸਾਈਕਲ ਦਾ ਨੰਬਰ ਸਰ ਹਨੇਰੇ, ਮੈਨੂੰ ਉੱਥੋਂ ਤਾਂ ਪਤਾ ਨਹੀਂ ਸੀ ਵੀ ਮੋਟਰਸਾਈਕਲ ਦਾ ਨੰਬਰ ਮੈਨੂੰ। ਕਿੰਨੇ ਵਜੇ ਦਾ ਟਾਈਮ ਸੀ? ਇਹ 6 ਵਜੇ ਨੂੰ 10 ਮਿੰਟ ਘੱਟ ਇੱਥੇ ਉਹਨਾਂ ਨੇ ਰੋਕ ਲਿਆ ਸੀ, 6:45 ਮੈਂ ਆਪਣੇ ਘਰੋਂ ਚੱਲਿਆ ਸੀਗਾ ਬਸਤੀ ਗੁਜਾਂ ਤੋਂ। ਅਤੇ ਕੋਈ ਕੁੱਟਮਾਰ ਵੀ ਕੀਤੀ ਉਹਨਾਂ ਤੁਹਾਡੇ ਨਾਲ? ਹਾਂਜੀ, ਕੁੱਟਮਾਰ ਉਹ ਕਰਨ ਲੱਗੇ ਸੀਗੇ ਮੇਰੇ ਨਾਲ, ਉਹ ਮਤਲਬ ਨਾ ਗੰਡਾਸੀ ਉਹ ਮਾਰ ਟੱਕੂਆਂ ਮਾਰਨ ਲੱਗੇ ਸੀਗੇ, ਜਦੋਂ ਮੈਂ ਉਹਨਾਂ ਦੀ ਗੰਡਾਸੀ ਪਕੜੀ ਅੱਗੋਂ, ਗੰਡਾਸੀ ਮੈਂ ਪਕੜ ਲਈ ਸੀਗੀ। ਹਾਂਜੀ, ਅਤੇ ਉਹਨਾਂ ਨੇ ਫਿਰ ਟੱਕੂਆ ਕੱਢਿਆ ਅਤੇ ਕਟੂਆ ਮੇਰੇ ਰੱਖ ਦਿੱਤਾ, ਕਹਿੰਦਾ ਮੈਂ ਮਾਰ ਦੇਣਾ, ਚੁੱਪ ਕਰ, ਰੋਲਾ ਨਹੀਂ ਪਾਉਣਾ। ਇੱਕ MLA ਦਾ ਏਰੀਆ, MP ਸਾਹਿਬ ਦਾ ਏਰੀਆ, ਇਸ ਏਰੀਆ ਚੋਰੀ ਆਉਣੀ ਆ, ਲੁੱਟ ਖੋਹ ਆਉਣੀ ਆ, ਜਲੰਧਰ ਸ਼ਹਿਰ ਦੇ 5-6 ਮਹੀਨੇ ਹੋ ਗਏ, ਕੱਟੋ ਦਾ ਕ੍ਰਾਈਮ ਵੱਧਦਾ ਹੀ ਜਾਂਦਾ ਪਿਆ। ਸਾਰੇ ਉਹਦੇ 'ਤੇ, ਇਹਦੇ ਉੱਤੇ ਨਕੇਲ 'ਤੇ ਜ਼ਰੂਰ ਪਾਣੀ ਚਾਹੀਦੀ ਹੈ ਪੁਲਿਸ ਡਿਪਾਰਟਮੈਂਟ ਨੂੰ, ਸਾਡੇ MLA ਸਾਹਿਬ ਉਹ ਵੀ ਇਹਦੇ 'ਤੇ ਗੌਰ ਕਰਨ, ਜਿਸ ਤਰ੍ਹਾਂ ਉਹਨਾਂ ਨੇ ਪਹਿਲੇ ਕਾਰਵਾਈਆਂ ਪਾਈਆਂ ਨੇ ਇਸ ਏਰੀਏ ਦੇ ਵਿੱਚ, ਪਹਿਲਾਂ ਵੀ ਲੁੱਟ ਖੋਹ ਹੋ ਚੁੱਕੇ ਇਸ ਜਗ੍ਹਾ ਦੇ ਵਿੱਚ। ਕੁੱਟਮਾਰ ਕਰਨ ਲੱਗੇ ਸੀ, ਮੈਂ ਉਹਨਾਂ ਦੇ ਹੱਥ ਵੀ ਜੋੜੇ, ਮੈਂ ਵੀ ਮੈਨੂੰ ਮਾਰ ਹੋਣਾ। ਹਥਿਆਰ ਕਿਹੜਾ ਉਹਨਾਂ ਕੋਲ? ਇੱਕ ਗੰਡਾਸੀ ਸੀਗੀ ਜਿੰਨਾ ਪਿੱਛੇ ਲੱਕੜ ਲੱਗੀ ਹੁੰਦੀ ਹੈ, ਤੇ ਇੱਕ ਪਿੱਛੇ ਟਕੂਆ ਲੈ ਕੇ ਖੜਾ ਸੀਗਾ। ਜਦੋਂ ਮੈਂ ਰੋਲਾ ਪਾਇਆ, ਉਹਨਾਂ ਨੇ ਟਕੂਆ ਮਾਰਨ ਦੀ ਕੋਸ਼ਿਸ਼ ਕੀਤੀ ਮੈਨੂੰ ਪਿੱਛੇ ਵਾਲੇ ਨੇ, ਤੇ ਬਾਕੀ ਜਿਹੜਾ ਤੀਸਰਾ ਸੀਗਾ ਉਹ ਮੇਰੀ ਬਸ ਪਰਸ ਪਿੱਛੋਂ ਪਰਸ ਹੀ ਕੱਢਦਾ ਰਿਹਾ। ਆਪਣਾ ਆਪਣਾ ਨਾਮ ਦੱਸ ਦੋ। ਮੇਰਾ ਨਾਮ ਵਿਜੇ ਕੁਮਾਰ ਹੈ। ਕਿਹੜੀ ਜਗ੍ਹਾ ਦੇ ਰਹਿਣ ਵਾਲੇ? ਮੈਂ ਬਸਤੀ ਗੁਜਾਂ ਤੋਂ ਰਹਿਣ ਵਾਲਾ। ਸਵੇਰੇ 6 ਵਜੇ ਤੋਂ 7:30 ਵਜੇ ਤੱਕ ਉੱਥੇ ਮਿਲਦਾ ਪਾਰਕਾਂ ਦੇ ਵਿੱਚ ਡਿਊਟੀ ਕਰਦੇ ਹਾਂ, ਅਤੇ ਕੰਟਰੋਲ ਤੋਂ ਸਾਨੂੰ ਕਾਲ ਆਈ ਵੀ ਸਨੈਚਿੰਗ ਹੋਈ ਆ, ਅਸੀਂ ਮੌਕੇ 'ਤੇ ਆਏ ਹਾਂ। ਅਤੇ ਭਾਅ ਜੀ ਵਿਜੇ ਕੁਮਾਰ ਹੁਣੇ ਬਸਤੀ ਗੁਜਾਂ ਤੋਂ ਆ, ਮੱਕੀ ਮੁਹੱਲੇ ਦੇ ਰਹਿਣ ਵਾਲੇ ਜੀ। ਅਤੇ ਇਹਨਾਂ ਨੇ ਦੱਸਿਆ ਵੀ ਬੰਦਿਆਂ ਨੇ, 3 ਬੰਦਿਆਂ ਨੇ ਇਹਨਾਂ ਦਾ ਪਿੱਛਾ ਕਰ ਰਿਹਾ ਸੀ, ਪਿੱਛੇ ਤੋਂ ਪਿੱਛੇ ਕਰਕੇ ਆ ਰਹੇ, ਪਿੱਛਾ ਕਰ ਆਏ ਸੀ, ਅਤੇ ਇਹਨਾਂ ਨੂੰ ਘੇਰ ਕੇ ਇਹਨਾਂ ਦੇ ਕੋਲ ਬੱਸ ਦੇ ਵਿੱਚ ਉਹਨਾਂ ਨੇ 9,000 ਰੁਪਇਆ ਸੋਨੇ ਦੀ ਕੈਨ, ਅਤੇ ਇਹਨਾਂ ਦਾ ਮੋਬਾਈਲ ਵਗੈਰਾ ਉਹਨਾਂ ਨੇ ਖੋਲਿਆ। ਅਸੀਂ ਮੌਕੇ 'ਤੇ ਆਏ ਹਾਂ, IO ਨੂੰ ਅਸੀਂ SHO ਸਾਹਿਬ ਨੂੰ ਅਤੇ IO ਸਾਹਿਬ ਨੂੰ ਫੋਨ ਕੀਤਾ, ਉਹ ਵੀ ਮੌਕੇ 'ਤੇ ਆ ਰਿਹਾ ਥੋੜ੍ਹੀ ਦੇਰ ਤੱਕ, ਅਤੇ ਆਪਾਂ ਇਹਨਾਂ ਦੀ ਕੰਪਲੇਂਟ ਰੱਦ ਕਰਾਂਗੇ। ਅਤੇ ਸਰ 1,000 ਹਥਿਆਰ ਵਗੈਰਾ ਹੈਗੇ ਉਹਨਾਂ ਕੋਲ ਬੰਦਿਆਂ ਕੋਲ? ਹਾਂਜੀ, ਉਹਨਾਂ ਜਿੱਦਾਂ ਜਿਹੜਾ ਦਾਤ ਵਗੈਰਾ ਕਹਿੰਦੇ ਲਾਏ ਹੋਏ ਸੀ ਬੰਦਿਆਂ ਨੇ? ਹਾਂ, ਉਹ ਫਿਰ ਸਵੇਰੇ ਫਾਇਦਾ ਉਠਾਉਂਦੇ ਆ, ਆਪਣੇ ਕੁੱਕੜਾ ਮਾਰ ਕੇ ਵਿੱਚ ਜੈਕਟਾਂ ਦੇ ਵਿੱਚ ਲਗੋ ਲੈਂਦੇ ਆ, ਮੂੰਹ ਬੰਨ ਕੇ ਆਉਂਦੇ ਆ। ਫਿਰ ਵੀ ਆ ਪਿੱਛੇ ਰਾਹ ਸਮੇਂ ਡੇਰੇ ਦੇ ਕੈਮਰੇ ਹੈਗੇ, ਅਸੀਂ ਚੈੱਕ ਕਰਦੇ ਹਾਂ। ਕਿਵੇਂ ਦੇ ਦਿਓ ਸਰ ਇੰਨੀ ਵੱਡੀ ਲੁੱਟ ਨੂੰ?
ਛੋਟੀ ਲੁੱਟ ਨਹੀਂ ਕਿ ਘਰੋਂ ਨਿਕਲਣਾ ਹੁਣ ਸਰ ਔਖਾ ਹੋ ਰਿਹਾ ਲੋਕਾਂ ਦਾ, ਕਿਵੇਂ ਅੱਗੇ ਦੇ ਅੱਗੇ ਮਾਹੌਲ ਚੱਲੇਗਾ ਜੀ? ਜਿਹੜੇ ਨਸ਼ਾ ਕਰਨ ਵਾਲੇ ਆ ਉਹ ਆਪਣੇ ਨਸ਼ੇ ਪੂਰੇ ਕਰਨ ਲਈ ਇਹ ਕੰਮ ਕਰਦੇ ਆ ਸਰ। ਨਸ਼ਾ ਫਿਰ ਵੀ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਪੁਲਿਸ ਨੂੰ ਵੀ ਨਕੇਲ ਕਹਿੰਦੇ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ ਇੱਦਾਂ, ਨਸ਼ਾ ਤਸਕਰੀ ਜੇ ਬੰਦ ਹੋਊਗੀ ਤਾਂ ਹੀ ਜਿਹੜੇ ਬੰਦੇ ਨੇ ਵਾਰਦਾਤ ਨਾ ਕਰੂਗੇ। ਅੱਗੇ ਵੀ ਇਸ ਜਗ੍ਹਾ ਦੇ ਵਿੱਚ MLA ਸਾਹਿਬ ਨੇ ਕਿਹਾ ਸੀ ਇੱਥੇ ਤਸਕਰ ਬਣਵਾਏ ਗਏ ਸੀ, ਅੰਡੇ ਅਸੀਂ ਇੱਥੇ ਬੰਦੇ ਫੜੇ ਸੀ, ਉਹਨਾਂ ਨੇ ਪਰਚਾ ਦਿੱਤਾ ਸੀ, ਹਾਂ ਗੱਡੀ ਫੜੀ ਸੀ MLA ਸਾਹਿਬ, ਹਾਂਜੀ ਹਾਂਜੀ, ਬੰਦੇ 3-4 ਫੜੇ ਸੀ ਜਿਹੜੇ ਇੱਥੇ ਨਸ਼ਾ ਵੇਚਦੇ ਸੀਗੇ ਅਤੇ ਉਹਨਾਂ ਨੇ ਫੜ ਕੇ ਪਰਚਾ ਵੀ ਦਿੱਤਾ ਸੀਗਾ। ਨਹੀਂ ਸਰ ਪਰਚਾ ਨਹੀਂ ਆਇਆ, ਉਹਨੂੰ ਛੱਡ ਦਿੱਤਾ ਗਿਆ ਸੀ। ਨਹੀਂ ਨਹੀਂ, ਇੱਕ ਬੰਦੇ ਦੇ ਪਰਚਾ ਸੀ ਜਿਹੜਾ ਮੇਨ ਜਿਹੜਾ ਵੇਚਦਾ ਸੀਗਾ ਉਹਦੇ ਜਿਹੜੇ ਇੱਥੇ ਦੇ ਬੰਦੇ, ਬਾਕੀ ਵੀ ਸਰ ਹਲੇ ਵੀ ਇੱਥੇ ਪੀਂਦੇ ਆ, ਕਿਉਂ ਇੱਥੇ ਰਾਊਂਡ ਨਹੀਂ ਲੱਗਦਾ ਜਾਂ ਕਿਉਂ ਰਾਊਂਡ ਬਣਾਇਆ ਨਹੀਂ ਜਾਂਦਾ? ਨਹੀਂ ਰਾਊਂਡ ਤਾਂ ਪ੍ਰੋਪਰ ਲੱਗਦਾ ਪਰ ਸਾਨੂੰ ਇੱਥੇ ਕੋਈ ਮਿਲਦਾ ਨੀਗਾ ਜੀ, ਜਦੋਂ ਅਸੀਂ ਰਾਊਂਡ ਮਾਰਦੇ ਬੰਦੇ ਉਰੇ ਬੜੇ ਹੋ ਜਾਂਦੇ ਆ। ਜਿਹੜਾ ਇਹਦਾ ਗੇਟ ਹੈ ਜਾਂ ਕੁਛ ਵੀ ਬਿਲਡਿੰਗ ਦਾ ਇਹ ਸਰ ਕਿੰਨਾ ਦਾ ਹੈਗਾ ਤੇ ਕਿਉਂ ਬੰਦ ਕਿਉਂ ਨਹੀਂ ਕਰਾਇਆ ਜਾਂਦਾ? ਕਿਉਂਕਿ ਇੱਥੋਂ ਹੀ ਬੰਦੇ ਐਂਟਰ ਹੁੰਦੇ ਉੱਪਰ ਜਾ ਕੇ ਨਸ਼ਾ ਕਰਦੇ, ਪਰ ਸਾਨੂੰ ਇੰਨਾ ਜ਼ਰੂਰ ਪਤਾ ਵੀ ਅਸੀਂ ਇੱਥੇ ਚੱਕਰ ਜ਼ਰੂਰ ਲਾਈ ਦਾ ਬੈਂਕ ਨੇ ਰਾਤ ਨੂੰ ਵੀ ਅਸੀਂ ਚੱਕਰ ਮਾਰੀ ਜਾਂਦੀ ਮੈਂ ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ? ਹਾਂਜੀ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ? ਇਹ ਹੁਣ ਆਈਓ ਸਾਹਿਬ ਆ ਰਹੇ ਆ, ਇਹਨਾਂ ਨੂੰ ਕੰਪਲੇਂਟ ਦਰਜ ਕੀਤੀ ਜਾਊਗੀ ਤੇ CCTV ਕੈਮਰੇ ਦੇ ਆਪਣੇ ਨਾਮ ਲੈ ਜਾਊਗੀ। ਕੀ ਨਾਮ ਆਪਣੇ? ਮੇਰਾ ਨਾਮ ਸੀ ਐਸ ਸੁਖੀ। ਠੀਕ ਹੈ।